ਸ਼ਸ਼ੀਕਲ ਜੀ ਮੈਂ ਹਾਂ ਗੌਰਵ ਤੇ ਅੱਜ ਮੈਂ ਤੁਹਾਨੂੰ ਬਹੁਤ ਹੀ ਸਵਾਵ ਪਰਸਨੈਲਿਟੀ ਨਾਲ ਯਾਨੀ ਕਿ ਇਦਾਂ ਦੀਆਂ ਸ਼ਖਸੀਅਤਾਂ ਨਾਲ ਮਿਲਾਉਣ ਜਾ ਰਿਹਾ ਜਿਹਨੂੰ ਤੁਸੀਂ ਸ਼ਾਇਦ ਜਿਨ੍ਹਾਂ ਨੂੰ ਕਦੇ ਪਹਿਲਾਂ ਨਹੀਂ ਮਿਲੇ ਹੋਗੇ। ਐਕਚੁਅਲੀ ਹੁੰਦਾ ਇੱਦਾਂ ਵਾ ਕਿ ਜਦੋਂ ਵੀ ਅਸੀਂ ਕੋਈ ਮੂਵੀਜ਼ ਜਾਂ ਸਟਾਰਸ ਦੀ ਇੰਟਰਵਿਊਜ਼ ਕਰਦੇ ਹਾਂ ਤਾਂ ਇੱਕ ਪਹਿਲੂ ਰਹਿ ਜਾਂਦਾ ਵਾ, ਜੀ ਹਾਂ, ਉਹ ਹੁੰਦਾ ਵਾ ਕਿ ਬਿਹਾਈਂਡ ਦਾ ਕੈਮਰਾਜ਼, ਯਾਨੀ ਕਿ ਉਸ ਮੂਵੀ ਨੂੰ ਬਣਾਉਣ ਲੱਗਿਆਂ ਬਹੁਤ ਸਾਰੇ ਲੋਕਾਂ ਦੀ ਮਿਹਨਤ ਲੱਗੀ ਹੁੰਦੀ ਹੈ ਤੇ ਉਹ ਲੋਕੀ ਛੁੱਪ ਜਾਂਦੇ ਨੇ। ਬਟ ਅੱਜ ਅਸੀਂ ਤੁਹਾਡੇ ਸਾਹਮਣੇ ਰਿਵੀਲ ਕਰਾਂਗੇ ਇਹਨਾਂ ਦੋਵਾਂ ਸ਼ਖਸੀਅਤਾਂ ਨੂੰ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਸ਼ੋਅ ਤੇ ਆਉਂਦਾ। ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਦਾ ਜੀ, ਇਹ ਨੇ ਸਾਡੇ ਨਾਲ ਜੁੜੇ ਸਰ ਪ੍ਰੋਡਿਊਸਰ ਨੇ ਯਾਰ ਅਨਮੁੱਲੇ ਰਿਟਰਨਸ ਮੂਵੀ ਦੇ ਜਰਨੈਲ ਘੁੰਮਣ ਜੀ ਤੇ ਉਹਨਾਂ ਦੇ ਨਾਲ ਨੇ ਜੀ ਸੇਮ ਦਾ ਪ੍ਰੋਡਿਊਸਰ ਇਜ਼ ਡਾਕਟਰ ਵਰੁਣ ਮਲਿਕ ਤੇ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ। धन्यवाद जी। धन्यवाद जी। जी सबसे पहले मैं सर आपसे पूछना चाहूंगा डॉक्टर वरुण मलिक से, यू सीम्स टू बी फ्रॉम हरियाणा, है ना? हाँ जी। आप हरियाणा से हैं तो पंजाबी मूवीज की तरफ कैसे रुझान हुआ? एक्चुअली जी मेरी जो पढ़ाई है वो सारी पंजाब यूनिवर्सिटी से है। मैंने लॉ भी यहीं से की, LLM भी यहीं से की, फिर डॉक्टरेट भी मैंने यहीं से की, तो मेरा काफी समय पंजाब यूनिवर्सिटी में गुजरा है जी। और पंजाबी मूवीज देखते रहे हैं, हमारे पंजाबी सर्कल के दोस्त हैं सारा, मतलब पिछले 15 साल से हम पंजाबी कल्चर के साथ अटैच हैं, एक एक चीजें में नॉलेज है यहाँ। तो आपको लगा कि चलो धन यहीं अपना इन्वेस्ट कर देते हैं, यहीं से पैसे कमा लेते हैं? देखो वो सारी चीजें हैं कि धन इन्वेस्ट करने वाली बात तो है ही है। देखो आप फिल्म में प्रोड्यूस कर रहे हैं तो आप ये सारी चीजें तो आपके साथ जुड़ेंगी ही, लेकिन जब ये मूवी का प्लान बना कि हमने ये मूवी प्रोड्यूस करनी है और ये फिल्म बनाने जा रहे हैं, तो इसमें मेरे मित्र हैं अदम्य सिंह जी, जी दूसरे जर्नैल घुमान जी, जी इनका बहुत महत्वपूर्ण रोल था, क्योंकि यही इन्होंने ही हमारे को गाइड किया कि इस तरीके से फिल्म में ये सारी चीजें हम करते हैं। और इस फिल्म के हमारे क्रिएटिव प्रोड्यूसर हैं इंद्रजीत गिल जी, स्टोरी राइटर हैं गुरजत मान जी, उसके बाद हमारे डायरेक्टर हैरी भट्टे जी, सभी ने मिलकर अच्छा काम किया। लेकिन जब फिल्म की शुरुआत हुई, जब हमारे पास स्टोरी आई कि हमें स्टोरी करनी चाहिए, इससे पहले हम किसी और फिल्म पे काम कर रहे थे, स्टोरी पे काम चल रहा था, लेकिन जब ये फिल्म आई हमारे पास तो एकदम से जब हमने पूरी स्टोरी सुनी तो एकदम हमारे माइंड में फ्लैश बैक आया कि भाई हम यूनिवर्सिटी में जब थे, हम कॉलेज में तब थे, तो यही सारी चीजें होती रहती थी, रिकॉल हो गई सारी की सारी चीजें। और कंसेप्ट देखने के बाद, पहले इसकी एक मूवी पहले भी रिलीज हो चुकी थी यार अनमोले 2011 में, बड़ी हिट मूवी थी। जब सारी चीजें देखी और स्टोरी सुनने के बाद मन में ख्याल आया कि ये फिल्म हमें करनी चाहिए, बहुत अच्छी फिल्म है, अच्छा कंसेप्ट है, और इसमें बेसिकली तीनों स्टेट का कल्चर इसमें दिखाया गया है। इसमें हिमाचल का भी कल्चर दिखाया गया है, हरियाणा की भी है, पंजाब भी है, तीनों स्टेटों का कल्चर है। तो बेसिकली क्या है, एक तरीके से हम कहें तो भाईचारा बढ़ाने का भी एक अच्छा सिस्टम है कि अभी तक जो पंजाबी मूवीज आ रही है वो सिर्फ पंजाब कंसंट्रेटेड होती हैं। इसमें क्या है कि अगर हम छोड़ दें वेक ब्राता, चलिए, या इस तरह कुछ एक दो मूवीज छोड़ दें, तो मोस्टली यही है कि पंजाबी कल्चर पे ही ज्यादा डिपेंड। तो बेसिकली अगर हम कहेंगे तो ये पंजाबी तो है ही है मूवी, उसके साथ इन्हें हरियाणा को भी इंक्लूड किया गया है, थोड़ा सा इसको आपको हरियाणा में टच भी दिखाई देगा मूवी में। तो ये बाकी तो फिल्म रिलीज होगी तो जो पब्लिक है वो उनका रिस्पॉन्स बताएगा कि उनको मूवी कितनी पसंद आई। हमारी पूरी टीम ने बहुत मेहनत की है, बहुत बेहतरीन मूवी बनाने की कोशिश की है, और जब हम मूवी को देखते हैं तो हमें कहीं पर भी ऐसा नहीं लगता कि किसी भी चीज की कोई कमी है। वो एक बड़ी फेमस सेइंग है कि फिल्में चलती हैं एंटरटेनमेंट एंटरटेनमेंट और एंटरटेनमेंट की वजह से, तो आपको भरपूर एंटरटेनमेंट मिलेगा मूवी में, आपको किसी भी तरह की कोई कमी दिखाई नहीं देगी जी। हमने पूरी कोशिश की है। चलो जी, हुण मैं वध रहा हां कुमान साहब वल। ते कुमान साहब, सब तो पहला मैनू ये दसो तुसी कि थोड़े दिल च कदों आया कि यार आही मूवी है जिन्हों मैं प्रेजेंट करांगा। देखो असी कम कर रहे हैं पिछले 30-35 साल तो इंडस्ट्री दे विच, गीतां वाले मामले च, पिछों इक दुक्का असी फिल्मां भी बनाईयां, टैली फिल्मां बनाईयां, ਤਾਂ ਪਿੱਛੇ ਦੂਜੀ ਪਾਰੀ ਸ਼ੁਰੂ ਨੂੰ ਕਰਨ ਵਾਸਤੇ ਜਿਵੇਂ ਆਪਾਂ ਕਹਿੰਦੇ ਜ਼ਿੰਦਗੀ ਦੀ, ਤਾਂ ਅਸੀਂ ਫਿਲਮਾਂ ਬਾਰੇ ਸੋਚਦੇ ਸੀ। ਡਾਕਟਰ ਮਲਿਕ ਮੇਰੇ ਤੋਂ ਕਾਫ਼ੀ ਸਾਲਾਂ 'ਚ 12-13 ਸਾਲ ਤੋਂ ਅਸੀਂ ਇਕੱਠੇ ਹਾਂ, ਅਤੇ ਇਹ ਹਮੇਸ਼ਾ ਕਹਿੰਦੇ ਸਰ ਜਦੋਂ ਮੇਰੀ ਸਟੱਡੀ ਕੰਪਲੀਟ ਹੋ ਗਈ ਆਪਾਂ ਇੰਟਰਟੇਨਮੈਂਟ ਦੇ ਵਿੱਚ ਆਵਾਂਗੇ, ਫਿਲਮਾਂ ਬਣਾਵਾਂਗੇ। ਅਤੇ ਇਹਨਾਂ ਦੇ ਨਾਲ ਟੀਮ ਹੈਗੀ ਸਾਡੀ, ਅਦਮੇ ਸਿੰਘ ਹੋ ਰਹੀ, ਅਮਨਦੀਪ ਸਿਆਗ ਹੋ ਰਹੀ, ਸਾਡੇ ਮੇਰੇ ਇੱਕ ਹੋਰ ਮਿੱਤਰ ਨੇ ਅਮਨਦੀਪ ਦਿੱਲੀਓਂ, ਅਤੇ ਪੰਕਜ ਰਾਕਾ ਜੀ ਹੋ ਰਹੀ, ਉਹ ਸਾਰੇ ਬੰਦਿਆਂ ਨੇ ਬੈਠ ਕੇ ਵੀ ਆਪਾਂ ਇੱਕ ਬਿਜ਼ਨਸ ਸਟਾਰਟ ਕਰਨਾ ਤਾਂ ਕੀ ਕਰਿਆ ਜਾਵੇ। ਤਾਂ ਇਹਨਾਂ ਨੇ ਆਪਦੀ ਟੀਮ ਨੂੰ ਕੌਨਫੀਡੈਂਸ 'ਚ ਲਿਆ ਕਿ ਦੇਖੋ ਆਪਣੇ ਕੋਲ ਇੱਕ ਤਜਰਬੇਕਾਰ ਕਹਿ ਸਕਦੇ ਹਾਂ ਜਾਂ ਜਿਹਨਾਂ ਨੇ ਇੰਨਾ ਵਾਧੇ ਘਾਟੇ ਦੇਖੇ ਨੇ ਜ਼ਿੰਦਗੀ ਦੇ, ਉਹ ਬੰਦੇ ਹੈਗੇ, ਆਪਾਂ ਉਹਨਾਂ ਨੂੰ ਪੁੱਛਦੇ ਆਪਾਂ ਕੀ ਕਰੀਏ। ਅਤੇ ਮੈਂ ਕਿਹਾ ਵੀ ਮਿਊਜ਼ਿਕ ਕੰਪਨੀ ਦੀ ਬਜਾਏ ਆਪਾਂ ਫਿਲਮ ਕੰਪਨੀ ਸਟਾਰਟ ਕਰਦੇ ਹਾਂ, ਅਤੇ ਫਿਲਮ ਕੰਪਨੀ ਦੇ ਵਿੱਚ ਕਿ ਫਿਲਮਾਂ ਅੱਜ ਕੱਲ੍ਹ ਪੰਜਾਬੀ ਬਹੁਤ ਬਿਜ਼ਨਸ ਕਰ ਰਹੀਆਂ ਨੇ, ਕੰਮ ਵੀ ਵਧੀਆ ਕਰ ਰਹੀਆਂ, ਪੂਰੀ ਦੁਨੀਆਂ ਵਿੱਚ ਪੰਜਾਬੀ ਫਿਲਮ ਦੇਖੀ ਜਾਂਦੀ ਹੈ।
इंद्रजीत गिल होरी मेरे बहुत पुराने मित्र है, 25-30 साल तो असीं इकट्ठे ने काम किया, इन्हां दा भी बहुत वड्डा नाम है मतलब म्यूजिक इंडस्ट्री दे विच। इन्हां दा ते साडा भी आप च बैठना उठना सीगा क्योंकि असीं होर प्रोजैक्ट ते काम कर रहे सीगे। तां जदों असीं फिल्म तैयार करन दी गल करीए, हाँ फिल्मां दा काम करदे आं, तां असीं इक फिल्म कंपनी स्टार्ट कीती श्री फिल्म दे नां ते, ते उहदे च फिर गल आउंदी है कि फिल्म कीड़ी बनाईए। ਤਾਂ ਫਿਲਮ ਕਲੀ ਬਣਾਉਣ ਦੀ ਗੱਲ, ਅਸੀਂ ਦੋ ਫਿਲਮਾਂ ਤੇ ਹੋਰ ਤੇ ਕੰਮ ਕਰ ਰਹੇ ਸੀਗੇ ਤੇ ਕਾਫੀ ਕੰਮ ਅੱਗੇ ਵੱਧ ਚੁੱਕਿਆ ਸੀਗਾ। ਤੇ ਬਿਟਵੀਨ ਇੰਦਰਜੀਤ ਗਿੱਲ ਹੋਰੀ ਮੇਰੇ ਕੋਲ ਆਏ, ਕਹਿੰਦੇ ਭਾਅ ਜੀ ਇੱਕ ਫਿਲਮ ਹੋਰ ਬਹੁਤ ਵਧੀਆ ਬਣ ਸਕਦੀ ਜੇ ਆਪਾਂ ਉਹਦੇ ਉੱਤੇ ਧਿਆਨ ਦਈਏ, ਤਾਂ ਉਹ ਫਿਲਮ ਆਪਾਂ ਬਹੁਤ ਅੱਛੇ ਢੰਗ ਨਾਲ ਬਿਜ਼ਨਸ ਵੀ ਕਰ ਸਕਦੀ ਹੈ, ਆਪਾਂ ਨੂੰ ਬਹੁਤ ਪਹਿਲੀ ਵਾਸਤੇ ਬਹੁਤ ਵਧੀਆ, ਕਿਉਂ ਨਵੀਂ ਕੰਪਨੀ ਵਾਸਤੇ ਇੱਕ ਨਵੀਂ ਚੀਜ਼ ਚਾਹੀਦੀ ਹੁੰਦੀ ਹੈ। ਤਾਂ ਇਹਨਾਂ ਨੇ ਮੇਰੇ ਕੋਲ ਜਾਰਨ ਮੁੱਲੇ ਰਿਟਰਨ ਦਾ ਜ਼ਿਕਰ ਕੀਤਾ, ਮਤਲਬ ਟਾਈਟਲ ਬਾਅਦ ਚ ਆਇਆ ਇਸ ਫਿਲਮ ਦਾ ਜ਼ਿਕਰ ਕੀਤਾ। ਤੇ ਮੈਂ ਕਿਹਾ ਵੀ ਸਟੋਰੀ ਵਗੈਰਾ ਜਿਹੜੀ ਗੱਲ ਹੈ, ਇਹਨਾਂ ਨੇ ਗੁਰਜਿੰਦਰ ਮਾਨ ਹੋਰਾਂ ਨਾਲ ਦੀ ਪੁਰਾਣੀ ਐਸੋਸੀਏਸ਼ਨ ਹੈਗੀ ਹੈ, ਉਹ ਸਟੋਰੀ ਕਿਤੇ ਇਹਨਾਂ ਨੇ ਸੁਣੀ ਹੋਈ ਸੀਗੀ, ਤਾਂ ਉਹ ਕਰਦੇ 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 ਚੀਜ਼ਾਂ ਅੱਗੇ ਵਧਣੀਆਂ ਸ਼ੁਰੂ ਹੋਈਆਂ। ਤਾਂ ਅਸੀਂ ਕਿਹਾ ਠੀਕ ਹਾਂ ਆਪਾਂ ਇਹਨੂੰ ਕਰ ਲੈਂਦੇ ਹਾਂ, ਮੈਂ ਅਦਮਿਆ ਸਿੰਘ ਹੋਰਾਂ ਨਾਲ ਅਤੇ ਗੁਰਜਿੰਦਰ ਮਾਨ ਨੂੰ ਅਸੀਂ ਅਤੇ ਇੰਦਰਜੀਤ ਇਕੱਠੇ ਮਿਲੇ, ਤਾਂ ਅਸੀਂ ਸੁਣਿਆ ਸਟੋਰੀ ਉੱਤੇ ਕੰਮ ਹੋ ਸਕਦਾ ਸੀਗਾ। ਉਦੋਂ ਬਾਅਦ ਗੱਲ ਆਈ ਕਿ ਵੀ ਇਹ ਟਾਈਟਲ ਜਿਵੇਂ ਇਸ ਗੱਲ ਤਾਂ ਉਦੋਂ ਬਾਅਦ ਸਾਰਾ ਜਿੰਨੀ ਮਿਹਨਤ ਹੈ ਉਹ ਇੰਦਰਜੀਤ ਗਿੱਲ ਹੋਰਾਂ ਦੀ ਹੈ, ਉਹਨੇ ਕਿਵੇਂ ਉਹਨੂੰ ਟਾਈਟਲ ਸਾਡੇ ਖਾਤੇ ਲੈ ਕੇ ਆਉਂਦਾ, ਬੱਤਰਾ ਸ਼ੋਅ ਵਿੱਚ ਨੂੰ ਕਿਵੇਂ ਸਾਡੇ ਨਾਲ ਜੋੜਿਆ, ਐਕਟਰ ਕਿਵੇਂ ਇਕੱਠੇ ਕੀਤੇ, ਉਹ ਪੂਰੀ ਟੀਮ ਨੇ ਇਹ ਸੋਚਿਆ ਕਿ ਅਸੀਂ ਯਾਰ ਅਨਮੁੱਲੇ ਰਿਟਰਨ ਬਣਾਉਣੀ ਹੈ, ਤਾਂ ਉਹੀ ਸਾਨੂੰ ਤਿਕੜੀ ਚਾਹੀਦੀ ਹੈ ਪੁਰਾਣੇ ਵਾਲੀ ਜਿਹਦੇ ਕਿ ਹਿੱਟ ਹੋਈ ਸੀਗੀ। ਫਿਲਮ ਦੇ ਵਿੱਚ ਕੀ ਹੁੰਦਾ ਕਿ ਫਿਲਮ ਦੀ ਸਟੋਰੀ ਬਹੁਤ ਵੱਡੀ ਇੱਕ ਨੀਮ ਹੈਗੀ ਹੈ, ਸਟੋਰੀ ਨਹੀਂ ਹੈਗੀ, ਕੁਛ ਨਹੀਂ ਹੈਗਾ, ਕੰਟੈਂਟ ਹੋਣਾ ਬਹੁਤ ਜ਼ਰੂਰੀ ਹੈ। ਤੇ ਮੇਰਾ ਇਹ ਮੰਨਣਾ ਹੈਗਾ ਕਿਉਂਕਿ ਮੈਂ 35 ਸਾਲ ਜ਼ਿੰਦਗੀ ਦੇ ਵਿੱਚ ਮਿਊਜ਼ਿਕ ਤੇ ਕੰਮ ਕੀਤਾ ਜ਼ਿਆਦਾ, ਤਾਂ ਮੈਂ ਕਹਿੰਦਾ ਕਿ ਮਿਊਜ਼ਿਕ ਵੀ ਕ੍ਰੀਡ ਦੀ ਹੱਡੀ ਹੈਗੀ ਹੈ, ਜੇ ਸਟੋਰੀ ਹੈ ਤਾਂ ਉਹ ਚ ਮਿਊਜ਼ਿਕ ਨਹੀਂ ਹੈਗਾ ਤਾਂ ਮਿਊਜ਼ਿਕ ਤੋਂ ਬਿਨਾਂ ਹੈਗਾ। ਸਾਡੀ ਸਾਰੀ ਟੀਮ ਨੇ ਇਕੱਲੀ ਇਕੱਲੀ ਚੀਜ਼ ਨੂੰ ਨੋਟ ਕਰਕੇ, ਮਤਲਬ ਸਟੋਰੀ ਵਾਇਜ਼, ਸਕਰੀਨ ਪਲੇ, ਡਾਇਲੋਗ, ਟੈਕਨੀਕਲ, ਮਿਊਜ਼ਿਕ, ਗਾਣੇ ਕਿੱਥੇ ਕਿੱਥੇ ਕੀ ਕੀ। ਅਦਰਵਾਈਜ਼ ਕੀ ਹੁੰਦਾ ਤੁਸੀਂ ਗੌਰ ਵੀ ਦੇਖਦੇ ਹੋ ਕਿ ਫਿਲਮਾਂ ਦੇ ਵਿੱਚ ਨਾ ਗਾਣਾ ਕਿਤੋਂ ਵੀ ਕੋਈ ਹਿੱਟ ਹੋਇਆ ਗਾਣਾ ਚੱਕ ਕੇ ਪਾਤਾ ਹੈ ਨਾ, ਪਰ ਸਾਡੀ ਫਿਲਮ ਦੇ ਵਿੱਚ ਅੱਜ ਕੱਲ੍ਹ ਤਾਂ ਵੈਸੇ ਵੀ ਰੀਮਿਕਸਸ ਦਾ ਦੌਰ ਚੱਲ ਰਿਹਾ ਜੀ। ਸਾਡੀ ਫਿਲਮ ਦੇ ਵਿੱਚ ਕੀ ਹੈ, ਬਕਾਇਦਾ ਤੌਰ ਤੇ ਪੂਰਾ ਫਿਲਮ ਦੀ ਸਟੋਰੀ ਜੋ ਗੁਰਜਿੰਦਰ ਮਾਨ ਹੋਰਾਂ ਨੇ ਪਹਿਲਾਂ ਲਿਖੀ ਹੋਈ ਸੀ, ਦੁਬਾਰਾ ਜਦੋਂ ਟੀਮ ਜੁੜੀ ਉਹਨਾਂ ਨੇ ਦੁਬਾਰਾ ਫਿਰ 2 ਮਹੀਨੇ ਇਸ ਫਿਲਮ ਤੇ ਲਾਏ ਡਾਇਰੈਕਟਰ ਨਾਲ ਬੈਠ ਕੇ, ਤੇ ਉਦੋਂ ਬਾਅਦ ਗਾਣਿਆਂ ਨੂੰ ਉਸ ਤਰੀਕੇ ਨਾਲ ਪੁਣਿਆ ਗਿਆ ਕਿ ਵੀ ਆਪਾਂ ਇੱਦਾਂ ਇੱਦਾਂ ਇਹਨੂੰ ਇਹ ਕਰੀਏ, ਉਹ 'ਚ ਕੋਈ ਸੈਟਿੰਗ ਮੇਰੀ ਗੁਰਜਿੰਦਰ ਦੀ ਡਾਇਰੈਕਟਰ ਦੀ ਹੋ ਸਕਦੀ ਹੈ, ਕੋਈ ਸੈਟਿੰਗ ਮੇਰੀ ਅਤੇ ਸਾਡੀ ਟੀਮ ਅਦਮੇ ਸਿੰਘ ਹੋਰਾਂ ਦੀ ਹੋ ਸਕਦੀ ਹੈ, ਕੋਈ ਸੈਟਿੰਗ ਮੇਰੀ ਅਤੇ ਕ੍ਰੀਏਟਿਵ ਪ੍ਰੋਡਿਊਸਰ ਸਾਡੇ ਇੰਦਰਜੀਤ ਗਿੱਲਾਂ, ਕੋਈ ਸਾਡੇ ਮਿਊਜ਼ਿਕ ਡਾਇਰੈਕਟਰਾਂ ਦੀ ਹੋ ਸਕਦੀ ਹੈ। ਉਹ ਸਾਰਾ ਸਾਰਾ ਜਿਹੜਾ ਅਸੀਂ ਇਕੱਠਾ ਕੀਤਾ ਮਸਾਲਾ, ਉਹਨੂੰ ਆਪਾਂ ਇਹ ਕਹਿ ਸਕਦੇ ਕਿ ਪਹਿਲੇ ਮਿੰਟ ਤੋਂ ਲੈ ਕੇ ਆਖਰੀ ਮਿੰਟ ਤੱਕ ਕਿਤੇ ਵੀ ਇਹ ਨਹੀਂ ਆਪਾਂ ਕਹਿ ਸਕਦੇ ਕਿ ਆਹ ਚੀਜ਼ ਧੱਕੇ ਨਾਲ ਪਾਈ ਹੋਈ ਹੈਗੀ ਹੈ, ਜਾਣ ਬੁੱਝ ਕੇ ਕੋਈ ਕਮੇਡੀ ਨਹੀਂ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਾਣ ਬੁੱਝ ਕੇ ਗਾਣੇ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਮਤਲਬ ਬਹੁਤ ਵਧੀਆ ਮਿਊਜ਼ਿਕ ਰਿਕਾਰਡ ਕੀਤਾ ਗਿਆ, ਬਹੁਤ ਵਧੀਆ ਅਸੀਂ ਉਹਦੀਆਂ ਫਿਰ ਲੋਕੇਸ਼ਨਾਂ ਦੇ ਹਿਸਾਬ ਨਾਲ ਜਿਵੇਂ ਅਸੀਂ ਕਰੀਏ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਪੰਜਾਬ, ਹਰਿਆਣਾ, ਹਿਮਾਚਲ ਤਿੰਨਾਂ ਦੇ ਕਲਚਰ ਦੀ ਸਟੋਰੀ ਹੈ, ਸਾਡੀਆਂ ਤਿੰਨੋਂ ਹੀਰਾਂ ਨਾ, ਤਿੰਨ ਅਲੱਗ ਅਲੱਗ ਸਟੇਟਾਂ ਦੀਆਂ ਕੁੜੀਆਂ ਹੈਗੀਆਂ, ਜਿਹੜੀ ਹਰਿਆਣਵੀ ਅਸੀਂ ਕੁੜੀ ਲਈ ਹੈ, ਉਹ ਦਿੱਲੀ, ਉਹ ਮਤਲਬ ਹਰਿਆਣੀ, ਹਰਿਆਣਵੀ ਬੋਲਦੀ ਹੈ, ਠੀਕ ਹੈ, ਉਹਦੇ ਨਾਲ ਜਿਹੜਾ ਅਫੇਅਰ ਹੈਗਾ ਪੰਜਾਬੀ ਮੁੰਡੇ ਦਾ ਹੈਗਾ, ਹਿਮਾਚਲੀ ਕੁੜੀ ਆ ਉਹ ਦੂਜਾ, ਉਹ ਮਤਲਬ ਅਸੀਂ ਰਿਚ ਬਣਾਉਣ ਦੇ ਮਾਮਲੇ 'ਚ, ਮਤਲਬ ਮੇਕਿੰਗ ਦੇ ਮਾਮਲੇ 'ਚ ਵੀ ਅਸੀਂ ਕਿਤੇ ਵੀ ਕੋਈ ਕਸਰ ਨਹੀਂ ਛੱਡੀ, ਕਿਉਂਕਿ ਸਾਰਾ ਜੁੰਮਾ ਸਾਡੇ ਪ੍ਰੋਡਿਊਸਰ ਜਿੱਥੇ ਹੁੰਦਾ ਕਿ ਅਸੀਂ ਕਿੰਨਾ ਕੁ ਪੈਸਾ ਲਾਉਣਾ ਹੈ, ਕਿਹੜੀ ਚੀਜ਼ 'ਤੇ ਲਾਉਣਾ। ਟੈਕਨੀਕਲ ਟੀਮ ਵੀ ਅਸੀਂ ਜਦੋਂ ਚੋਣੀ ਸ਼ੁਰੂ ਕੀਤੀ ਹੈਰੀ ਪੱਟੀ ਤੋਂ ਬਾਅਦ, DOP ਅਸੀਂ ਅੰਸਲ ਚੋਬੇ ਹੋਰਾਂ ਨੂੰ ਲਿਆ, ਗਾਣਿਆਂ ਦੇ ਉੱਤੇ ਜਿਹੜੇ ਕੋਰੀਓਗ੍ਰਾਫੀ ਦਵਾਂਗ ਦਸਾਈ ਹੋਰਾਂ ਨੂੰ ਲਿਆ, ਸਾਰਾ ਕੰਮ ਫਿਲਮ ਦਾ ਅੱਗੇ ਜਾ ਕੇ ਵੀ ਬੰਬੇ ਹੋਇਆ। ਮਤਲਬ ਅਸੀਂ ਇਹ ਕਹਿ ਸਕਦੇ ਹਾਂ ਕਿ ਪੰਜਾਬੀ ਹਾਰਡ ਵਰਕ ਕੀਤਾ ਤੁਸੀਂ, ਮਤਲਬ ਪੂਰੀ ਟੀਮ 20-25 ਬੰਦੇ ਇੱਦਾਂ ਦੇ ਹੈਗੇ ਜਿਹਨਾਂ ਦੇ ਆਪਾਂ ਇਕੱਲੇ ਇਕੱਲੇ ਦੇ ਨਾਂ ਲੈਣ ਲੱਗੀਏ, ਤਾਂ ਜਿਹੜਿਆਂ ਨੇ ਮਤਲਬ ਦਿਲੋਂ ਜਾਨ ਲਾ ਕੇ, ਜਿਹੜੀ ਕੋਰ ਟੀਮ ਹੁੰਦੀ ਹੈ, ਇੱਕ ਤਾਂ ਹੁੰਦੀ ਹੈ ਫਿਲਮ ਵਿੱਚ 2 ਬੰਦਿਆਂ ਦੀ ਦਿਮਾਗ ਚੱਲਦਾ ਹੁੰਦਾ, ਸਾਡੀ 20-25 ਬੰਦਿਆਂ ਦੀ ਟੀਮ ਹੈ ਜਿਹਨਾਂ ਨੇ ਕੋਰ ਟੀਮ ਦੇ ਤੌਰ ਤੇ ਕੰਮ ਕੀਤਾ, ਹਰੇਕ ਨੇ ਆਪਦਾ ਰੋਲ ਬਹੁਤ ਵਧੀਆ ਅਦਾ ਕੀਤਾ, ਹਰੇਕ ਬੰਦੇ ਦੀ ਮੈਂ ਜਿੱਦਾਂ ਗੁਰਜਿੰਦਰ ਮਾਨ ਹੋਰਾਂ ਨਾਲ ਸਾਡੀ ਗੱਲ ਹੋਈ, ਹੈਰੀ ਪੱਟੀ ਹੋਰਾਂ ਨਾਲ ਗੱਲ ਹੋਈ, ਪਹਿਲੀ ਕੰਡੀਸ਼ਨ ਸੀ ਗੁਰਜਿੰਦਰ ਤੂੰ ਪੂਰੇ ਦਿਨ ਉੱਥੇ ਰਵੇਂਗਾ ਸ਼ੂਟਿੰਗ ਦੇ ਉੱਤੇ, ਮਤਲਬ ਉੱਥੇ ਦੇ ਮੌਕੇ ਦੀ ਜਿਹੜੀ ਇੰਪਰੋਮਾਈਜ਼ ਹੁੰਦੀਆਂ ਨਾ ਚੀਜ਼ਾਂ, ਉਹ ਕਈ ਵਾਰੀ ਬਹੁਤ ਕਮਾਲ ਦੀਆਂ ਹੁੰਦੀਆਂ ਨੇ, ਭਾਊ ਖੜਾ ਇਹ ਗੱਲ ਤੁਸੀਂ ਕੱਲ ਇੰਟਰਵਿਊ 'ਚ ਕਰੀ ਹੈ, ਉਹ ਮੌਕੇ ਤੇ ਇੰਪਰੋਮਾਈਜ਼ ਹੋਈ ਚੀਜ਼ਾਂ ਨੇ। ਗੁਰਜਿੰਦਰ ਹੋਰਾਂ ਨੇ 6 ਵਜੇ ਸੈੱਟ ਤੇ ਜਾਣਾ, ਰਾਤ ਦੇ 8-9 ਵਜੇ ਤੱਕ ਇਹਨਾਂ ਨੇ ਉਹਨਾਂ ਲੋਕਾਂ ਨਾਲ ਭੁਗਤਣਾ, ਤੇ ਰਾਤ ਨੂੰ 2 ਘੰਟੇ ਫਿਰ ਹੈਰੀ ਹੋਰਾਂ ਨਾਲ ਆਉਣਾ। ਇਹ ਸਾਰੀ ਟੀਮ ਵਰਕ ਹੈ, ਇੰਦਰਜੀਤ ਹੋਰਾਂ ਨੇ ਇਕੱਲੇ ਇਕੱਲੇ ਇੱਕ ਇੱਕ ਕਰੈਕਟਰ ਵਾਸਤੇ ਇਹਨਾਂ ਨੇ 4-4, 5-5 ਨਾਂ ਪ੍ਰਪੋਜ਼ ਕੀਤੇ ਭਾਅ ਜੀ, ਜਿਹੜੇ ਬਾਕੀ ਕਰੈਕਟਰ ਆਰਟਿਸਟ ਹੁੰਦੇ ਆ, ਉਹ ਚੀਜ਼ਾਂ ਨੂੰ ਲੈ ਕੇ ਜਦੋਂ ਸਾਰਾ ਪੈਕੇਜ ਬਣ ਕੇ ਸਾਹਮਣੇ ਆਉਂਦਾ, ਉਹ ਪੂਰੀ ਸੰਪੂਰਨ ਫਿਲਮ ਬਣਦੀ ਹੈ, ਹੁੰਦਾ ਤਾਂ ਇੰਟਰਟੇਨਮੈਂਟ ਹੀ ਹੈ। ਪਰ ਮੈਂ ਇਹ ਗੱਲ ਕਹਿਣਾ ਕਿ ਜਿਹੜੀ ਇਹ ਫਿਲਮ ਹੈਗੀ ਯਾਰ ਅਨਮੁੱਲੇ ਰਿਟਰਨਸ, ਇਹਦੇ ਤੋਂ ਪਹਿਲਾਂ ਕਾਫੀ 5-7 ਸਾਲ 10 ਸਾਲ ਪਹਿਲਾਂ ਜਿੰਨੀਆਂ ਫਿਲਮਾਂ ਬਣੀਆਂ ਨੇ, ਬਹੁਤ ਫਿਲਮਾਂ ਨੂੰ ਅਲੱਗ ਫਿਲਮ ਹੈ,
ਆਉਣ ਵਾਲੀਆਂ ਫਿਲਮਾਂ ਤੋਂ ਅਲੱਗ ਫਿਲਮ ਹੈ, ਜਿਹੜਾ ਬੰਦਾ ਦੇਖੂਗਾ ਉਹ ਮੈਨੂੰ ਨਹੀਂ ਲੱਗਦਾ ਕਿ ਵੀ ਉਹ ਬੰਦਾ ਕੋਈ ਨੁਕਸ ਕੱਢ ਪਾਊਗਾ। ਵੈਸੇ ਤਾਂ ਹੋਰ ਤਰ੍ਹਾਂ ਦੇ ਬਹੁਤ ਲੋਕ ਹੁੰਦੇ ਆ, ਸੰਪੂਰਨ ਫਿਲਮ ਹੈ ਜ਼ਰੂਰੀ ਹੁੰਦਾ ਉਹਦਾ। ਹਾਂਜੀ, ਉਹਦਾ ਅਸੀਂ ਇੱਕ ਝਲਕ ਦਿਖਾ ਵੀ ਚੁੱਕੇ ਲੋਕਾਂ ਨੂੰ। ਅੱਜ ਤੋਂ 1.5 ਸਾਲ ਪਹਿਲਾਂ ਗਾਣੇ ਰਿਲੀਜ਼ ਹੋਏ ਸੀ, ਔਸਕਰ ਗਾਣੇ ਨੂੰ ਬਹੁਤ ਵਧੀਆ ਪਿਆਰ ਮਿਲਿਆ, ਚੁੰਨੀਆਂ ਗਾਣੇ ਨੂੰ ਬਹੁਤ ਵਧੀਆ ਪਿਆਰ ਮਿਲਿਆ, ਪਹਿਲੇ ਟ੍ਰੇਲਰ ਨੂੰ ਬਹੁਤ ਵਧੀਆ ਪਿਆਰ ਮਿਲਿਆ, ਹੁਣ ਵਾਲੇ ਗਾਣਿਆਂ ਨੂੰ ਬਹੁਤ ਵਧੀਆ ਪਿਆਰ ਮਿਲ ਰਿਹਾ। ਸਾਨੂੰ ਹੁਣ ਇਹ ਲੱਗਦਾ ਕਿ ਜੋ ਅਸੀਂ ਇਹ ਬਣਾਈ ਸੀ ਖੀਰ ਉਹ 'ਚ ਸਾਨੂੰ ਸਾਤੋਂ ਸਹੀ ਦਾਖਾਂ ਚਾਰੇ ਮਤਲਬ ਜੋ ਪੈਣਾ ਹੁੰਦਾ ਮਤਲਬ ਬਦਾਮ ਸਹੀ ਪੈ ਗਏ, ਹੁਣ ਅੱਗੇ ਕੰਮ ਦਰਸ਼ਕਾਂ ਦੇ ਉੱਤੇ ਹੈਗਾ, ਤੁਹਾਡੇ ਉੱਤੇ ਹੈਗਾ। ਜੀ ਜੀ, ਤੁਹਾਡੇ ਬਾਰੇ ਇੱਕ ਚੀਜ਼ ਕਹੀ ਜਾਂਦੀ ਕਿ ਬਹੁਤ ਸਾਰੇ ਅਜੇ ਸਿੰਗਰਸ ਨੇ ਸਟਾਰ ਨੇ ਜਿਹੜੇ ਤੁਹਾਡੇ ਹੱਥਾਂ ਚੋਂ ਨਿਕਲੇ ਨੇ, ਜੇ ਮੈਂ ਜ਼ਿਕਰ ਕਰਾਂ ਤਾਂ ਭਗਵੰਤ ਮਾਨ ਸਾਹਿਬ ਜੀ ਦਾ ਜਾਂ ਫਿਰ ਆਪਾਂ ਹੋਰ ਵੀ ਜਿੰਨੇ ਵੀ ਕਲਾਕਾਰ ਨੇ ਉਹਨਾਂ ਬਾਰੇ ਅਗਰ ਜ਼ਿਕਰ ਕਰਾਂ, ਜਾਂ ਕਈ ਵਾਰੀ ਆਪਾਂ ਪੁੱਛਦੇ ਹਾਂ ਕਿਸੇ ਤੋਂ ਤੁਹਾਡਾ ਨਾਮ ਬਹੁਤ ਪਹਿਲਾਂ ਲੈਂਦੇ, ਤੇ ਇੱਕ ਨਵੀਂ ਟੀਮ ਨਾਲ ਆਉਣਾ ਵੀ ਨਵੇਂ ਸਾਰਿਆਂ ਨਾਲ ਆਉਣਾ ਤੇ ਉਹ ਫੀਲਿੰਗਸ ਉਹ ਜਿਹੜੀਆਂ ਤੁਸੀਂ ਆਪਦੇ ਆਪ ਨੂੰ ਕੋਪ ਅਪ ਕੀਤਾ ਕਿੱਦਾਂ ਇੱਕ ਦੂਜੇ ਨਾਲ ਜੋੜ ਕੇ ਰੱਖਿਆ, ਇੱਕ ਕੜੀ ਹੁੰਦੀ ਵੀ ਤੁਸੀਂ ਕੜੀ ਦਾ ਰੂਪ ਲਿੱਤਾ ਜਾਂ ਅਲੱਗ ਅਲੱਗ ਲੋਕਾਂ ਨੂੰ ਕਿੱਦਾਂ ਕੀਤਾ ਉਹਦੇ ਬਾਰੇ ਸਾਨੂੰ ਜ਼ਰੂਰ ਦੱਸੋ। ਮੈਨੂੰ ਦੋ ਗੱਲਾਂ ਦਾ ਬਹੁਤ ਇੱਥੇ ਗੱਲ ਕਰਨੀ ਬਣਦੀ, ਇੱਕ ਤਾਂ ਕਿ ਮੈਨੂੰ ਮੇਰੇ 35 ਸਾਲ ਦੇ ਐਕਸਪੀਰੀਅੰਸ ਦੇ ਵਿੱਚ ਜੋ ਜੋ ਮੈਂ ਕੁਝ ਖੱਟਿਆ ਕਮਾਇਆ ਨਾ ਤਾਂ ਉਹਦਾ ਕ੍ਰੈਡਿਟ ਮੈਨੂੰ ਮਿਲਿਆ ਇਸ ਟੀਮ ਦੀ ਕੋਆਪਰੇਸ਼ਨ ਕਰਕੇ, ਕਿਉਂਕਿ ਮੈਂ ਉਮਰ ਦੇ ਕੇ ਦੂਜੇ ਪੜਾਅ ਦੇ ਵਿੱਚ ਹੈਗਾ। ਇਹਨਾਂ ਮੁੰਡਿਆਂ ਨੇ ਆਪਾਂ, ਮੈਂ ਤਾਂ ਮੁੰਡੇ ਹੀ ਕਹੂੰਗਾ, ਮੇਰੇ ਤਾਂ ਛੋਟੇ ਭਰਾ ਨੇ ਸਾਰੇ ਦੋਸਤ ਨੇ ਮਿੱਤਰ ਨੇ ਤੇ ਇਹਨਾਂ ਨੇ ਕਿਸੇ ਨੇ ਵੀ ਮਤਲਬ ਮੈਨੂੰ ਨਿਰਾਸ਼ ਨਹੀਂ ਹੋਣ ਦਿੱਤਾ, ਚਾਹੇ ਸਾਡੇ ਆਰਟਿਸਟ ਕਹਿ ਲਈਏ ਆਪਾਂ ਹਰੀਸ਼ ਵਰਮਾ, ਪ੍ਰਭ ਗਿੱਲ ਹੋਰੀ, ਯੁਵਰਾਜ ਹੰਸੂਰੀ ਤਾਂ ਬਹੁਤ ਬਾਅਦ ਚ ਆਏ ਨੇ ਨਾ, ਚਾਹੇ ਸਾਡੇ ਇਧਰੋਂ ਰਾਈਟਰਾਂ ਤੋਂ ਲੈ ਲਈਏ ਆਪਾਂ, ਰਾਈਟਰ ਹੋਇਆ ਇੰਦਰਜੀਤ ਗਿਲੋਰੀ ਹੋਏ, ਡਾਇਰੈਕਟਰ ਹੋਇਆ ਜਾਂ ਹੋਰ ਜਿਹੜਾ ਉੱਥੇ 250-250 ਬੰਦਾ ਹੁੰਦਾ, ਇਹਨਾਂ ਨੇ ਕਦੇ ਸਾਨੂੰ ਨਿਰਾਸ਼ ਨਹੀਂ ਹੋਣ ਦਿੱਤਾ ਕਿਸੇ ਗੱਲੋਂ ਮੈਨੂੰ। ਜੇ ਜੇ ਕੋਈ ਗੱਲ ਮਾੜੀ ਮੋਟੀ ਹੋ ਵੀ ਜਾਂਦੀ ਨਾ, ਜਿਵੇਂ ਆਪ ਚ ਜੰਗ ਬਲੱਡ ਹੈਗਾ ਹੈ ਨਾ ਹੁੰਦਾ, ਤਾਂ ਉਹਨਾਂ ਨੇ ਕਹਿਣਾ ਫਿਰ ਬਾਪੂ ਨੂੰ ਬੁਲਾ ਲੈਂਦੇ ਆ, ਬਾਪੂ ਦੇ ਸਾਹਮਣੇ ਨੀ ਕੋਈ ਆਇਆ। ਮਤਲਬ ਇੱਕ ਇੱਕ ਨਦੀ ਵਾਰੀ ਕੀ ਹੁੰਦਾ, ਕਈ ਵਾਰੀ ਵੈਨਿਟੀ ਦੀ ਪ੍ਰੋਬਲਮ ਆ ਗਈ, ਜਨਰੇਟਰ ਦੀ ਪ੍ਰੋਬਲਮ ਆ ਗਈ, ਕਈ ਵਾਰੀ ਕੋਈ ਏਦਾਂ ਦੀ ਗੱਲ ਹੋ ਜਾਂਦੀ ਹੈ ਨਾ, ਤੇ ਬਾਪੂ ਨੂੰ ਬੁਲਾ ਲੈਂਦੇ, ਤਾਂ ਮਤਲਬ ਉਹਨਾਂ ਨੇ ਸੱਚੀ ਮੁੱਚੀ ਇੱਕ ਬਾਪੂ ਦੀ ਰਿਸਪੈਕਟ ਕੀਤੀ ਸਾਰੀ ਟੀਮ ਨੇ, ਠੀਕ ਹੈ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜੀ ਮੇਰੀ ਮੇਰੇ ਨਵੇਂ ਯਾਰ ਮਤਲਬ ਮੇਰੀ ਮੇਰੇ ਛੋਟੀ ਉਮਰ ਦੇ ਯਾਰ, ਉਹ ਚਾਹੇ ਪ੍ਰੋਡਿਊਸਰ ਹੋਣ, ਚਾਹੇ ਰਾਈਟਰ ਵਾਲੇ ਪਾਸੇ ਲਾ ਲਈਏ, ਚਾਹੇ ਡਾਇਰੈਕਟਰ ਵਾਲੇ ਪਾਸੇ ਲਾ ਲਈਏ, ਚਾਹੇ ਕਰਾਊਡ ਵਾਲੇ ਪਾਸੇ ਲਾ ਲਈਏ, ਆਰਟਿਸਟ ਵਾਲੇ ਪਾਸੇ ਲਾ ਲਈਏ, ਉਹਨਾਂ ਨੇ ਪੂਰੀ ਪੱਕੀ ਨਜ਼ਾਰੀ ਨਿਭਾਈ, ਉਹਨਾਂ ਨੇ ਫਿਲਮ ਨੂੰ ਆਪਦੀ ਫਿਲਮ ਸਮਝ ਕੇ ਕੀਤਾ, ਹਰੇਕ ਬੰਦੇ ਨੇ ਉਨੇ ਹੀ ਆਪਦਾ ਯੋਗਦਾਨ ਪਾਇਆ ਜਿੰਨਾ ਆਪਦੇ ਕੰਮ 'ਚ ਆਪਾਂ ਪਾਉਂਦੇ ਹਾਂ। ਇਸ ਕਰਕੇ ਅਸੀਂ ਇੱਕ ਬਹੁਤ ਵਧੀਆ ਫਿਲਮ 'ਚ ਬਣਾਉਣ 'ਚ ਕਾਮਯਾਬ ਹੋਏ। ਮੈਨੂੰ ਇਹ ਲੱਗਦਾ ਕਿ ਇਹ ਫਿਲਮ ਇੱਕ ਮਿਸਾਲ ਹੋਏਗੀ ਕਿ ਵੀ ਇੱਦਾਂ ਦੀ ਫਿਲਮ ਛੇਤੀ ਛੇਤੀ ਨਹੀਂ ਬਣਦੀ, ਕਿਉਂਕਿ ਟੀਮ ਵਰਕ ਹੁੰਦਾ, ਇੱਕ ਟੀਮ ਵਰਕ ਦੇ ਵਿੱਚ ਹਰੇਕ ਨੇ ਆਪਦਾ ਯੋਗਦਾਨ ਪਾਇਆ। ਤੇ ਦੂਜੀ ਗੱਲ ਮੇਰੇ ਵਾਸਤੇ ਇੱਕ ਤਾਂ ਇਹ ਗੱਲ ਬਹੁਤ ਵੱਡੀ ਹੈ ਕਿ ਇਹ ਮੈਨੂੰ ਦੁਬਾਰਾ ਨਵੀਆਂ ਟੀਮਾਂ ਬਣਾ ਕੇ ਉਹਨਾਂ ਟੀਮਾਂ ਨਾਲ ਕੰਮ ਕਰਨ 'ਚ ਸਕੂਨ ਮਿਲਿਆ, ਕਿਉਂਕਿ ਉਹ ਲੈਣ ਤੇ ਇਹ ਲੈਣ ਦਾ ਫਰਕ ਹੈਗਾ। ਤੇ ਦੂਜਾ ਮੇਰੇ ਵਾਸਤੇ ਇੱਕ ਬਹੁਤ ਵੱਡੀ ਗੱਲ ਹੈ, ਮੈਂ ਦਰਸ਼ਕਾਂ ਨਾਲ ਸਾਂਝੀ ਕਰਕੇ ਮਲਮਾਣ ਮਹਿਸੂਸ ਕਰੂੰਗਾ ਕਿ ਤੁਸੀਂ ਨੇ ਮੈਨੂੰ ਮੇਰੀ ਪੂਰੀ ਜਿਹੜੀ ਕਮਾਈ ਹੈ ਉਹਦਾ ਇੱਕ ਅਵਾਰਡ ਦਿੱਤਾ। ਇਸ ਫਿਲਮ ਦੇ ਵਿੱਚ ਮੇਰਾ ਆਪਦਾ ਪਰਿਵਾਰ ਵੀ ਇੱਕ ਤਰੀਕੇ ਜੁੜਿਆ ਹੋਇਆ, ਮੇਰੇ ਤਿੰਨੋਂ ਬੇਟਿਆਂ ਨੇ, ਇੱਕ ਕਿਸੇ ਨੇ ਮਿਊਜ਼ਿਕ ਕੀਤਾ ਹੈ, ਕਿਸੇ ਨੇ ਇਹਦੇ 'ਚ ਐਜ਼ ਐਸੋਸੀਏਟ ਆਰਟਿਸਟ ਦੀ ਫੈਮਿਲੀ ਤੁਹਾਡੀ ਵੀ, ਹਾਂ ਐਸੋਸੀਏਟ ਡਾਇਰੈਕਟਰ ਕੰਮ ਕੀਤਾ, ਤੇ ਸਾਡੇ ਛੋਟੇ ਨੇ ਗਾਣੇ ਲਿਖੇ ਨੇ, ਤੇ ਉਹ ਗਾਣੇ ਗੁਣੇ ਜਿੰਨੇ ਵੀ ਲਿਖੇ ਉਹ ਸਾਰੇ ਗੁਰਜਿੰਦਰ ਮਾਨ ਹੋਰਾਂ ਨੇ, ਹਰੀ ਪੱਟੀ ਹੋਰਾਂ ਨੇ ਆਪਦੇ ਤਰੀਕੇ ਨਾਲ ਲਗਾਏ, ਮੇਰੀ ਕੋਈ ਸਿਫਾਰਿਸ਼ ਨਹੀਂ ਸੀਗੀ। ਤੇ ਮੈਨੂੰ ਇਹ ਲੱਗਦਾ ਕਿ ਸਾਡੇ ਜੇ ਪੰਜਾਬੀ ਦਰਸ਼ਕ ਚੰਗੀ ਚੀਜ਼ ਦੇਖਣੀ ਚਾਹੁੰਦੇ ਆ, ਮਤਲਬ ਉਹਨਾਂ ਨੇ ਐਂਟਰਟੇਨਮੈਂਟ ਦੇਖਣਾ, ਕੋਈ ਸਟੋਰੀ 'ਤੇ ਵੀ ਦੇਖਣਾ ਕਿ ਕਿੱਦਾਂ ਕੰਮ ਹੁੰਦਾ, ਜਾਂ ਜਿਹੜੇ ਨਵੇਂ ਪ੍ਰੋਡਿਊਸਰ ਚਾਹੁੰਦੇ ਆ ਕਿ ਫਿਲਮਾਂ ਬਣਾਉਣੀਆਂ, ਉਹ ਇਹਨੂੰ ਮਿਸਾਲ ਦੇ ਤੌਰ 'ਤੇ ਦੇਖਣ ਕਿ ਹਾਂ ਯਾਰ ਇਹੋ ਜਿਹਾ ਕਿਹੜਾ ਐਡੇ ਦਾਵੇ, ਮਤਲਬ ਡਾਕਟਰ ਮਲਕ ਹੋਰੀ ਕਰ ਰਿਹਾ, ਗੁਰਜਿੰਦਰ ਮਾਨ ਹੋਰੀ ਕਰ ਰਿਹਾ, ਹੈਰੀ ਪੱਟੀ ਹੋਰੀ ਕਰ ਰਿਹਾ, ਦਮੇ ਸਿੰਘ ਹੋਰੀ ਕਰ ਰਿਹਾ, ਖਾਸ ਕਰਕੇ ਮੇਰੇ ਵਰਗੇ ਜਿਹੜੇ 35-35 ਸਾਲ ਹੋ ਗਏ ਇੰਡਸਟਰੀ 'ਚ, ਮੇਰੇ ਵਰਗੇ ਬੰਦੇ ਦਾਅਵੇ ਕਰਦੇ ਆ ਕਿ ਬਹੁਤ ਅਲੱਗ ਫਿਲਮ ਹੈ, ਬਹੁਤ ਅਲੱਗ ਫਿਲਮ। ਚਲੋ, ਆਈ ਵਿਸ਼ ਕਿ ਤੁਹਾਡੀ ਫਿਲਮ ਬਹੁਤ ਸੁਪਰ ਡੁਪਰ ਹਿੱਟ ਹੋਵੇ ਜੀ। ਮਲਿਕ ਸਾਹਿਬ, ਆਪਸੇ ਇੱਕ ਚੀਜ਼ ਪੁੱਛਣਾ ਚਾਹੂੰਗਾ ਮੈਂ ਕਿ ਅਭੀ ਜੋ ਦੌਰ ਚੱਲ ਰਿਹਾ, ਮੀਨਸ ਕੋਵਿਡ ਕਾ ਦੌਰ ਚੱਲ ਰਿਹਾ, ਕਰੋਨਾ ਬਹੁਤ ਪੀਕ ਪਰ ਹੈ, ਤੋ ਐਜ਼ ਅ ਪ੍ਰੋਡਿਊਸਰ, ਪ੍ਰੋਡਿਊਸਰ ਹੋਣੇ ਕੇ ਨਾਤੇ ਆਪਕੋ ਨਹੀਂ ਲਗਾ ਕਿ ਫਿਲਮ ਕੋ ਥੋੜਾ ਪੁਸ਼ ਕਰਦੇ, ਥੋੜਾ ਆਗੇ ਕਰਦੇ, ਜਾਂ ਐਸੇ ਖਿਆਲਾਤ ਆਏ ਥੇ ਮਨ ਮੇਂ? ਦੇਖੋ ਸਰ, ਫਿਲਮ ਆਲਰੇਡੀ ਹਮਾਰੀ ਡਿਲੇ ਹੋ ਚੁੱਕੀ ਹੈ, ਹਮਾਰੀ ਲਾਸਟ ਈਅਰ ਇਸਕੀ ਰਿਲੀਜ਼ ਕੀ ਡੇਟ ਅਨਾਊਂਸ ਹੋ ਚੁੱਕੀ ਥੀ, ਹਮਾਰੇ ਗਾਣੇ ਵੀ ਰਿਲੀਜ਼ ਹੋ ਚੁੱਕੇ ਥੇ, ਮਾਰਕੀਟਿੰਗ ਸਟਾਰਟ ਥੀ, ਸਾਰੀ ਚੀਜ਼ੇ ਥੀ, ਕੋਵਿਡ ਕਾ ਦੌਰ ਆਇਆ, ਔਰ ਆਜ ਕੀ ਡੇਟ ਮੇਂ ਜੋ ਸਿਨੈਰੀਓ ਹੈ ਉਸਮੇਂ ਥੀਏਟਰ ਦੁਬਾਰਾ ਸੇ ਖੁੱਲੇ ਹੈ, ਔਰ ਕਾਫੀ ਕੁਛ ਮਾਹੌਲ ਠੀਕ ਹੈ ਪਹਿਲੇ ਸੇ, ਕਿਉਂਕਿ ਮੈਂ ਆਜ ਸੁਬਹ ਹੀ ਡਾਟਾ ਦੇਖ ਰਿਹਾ ਥਾ, ਮੋਰ ਦੈਨ 70 ਕਰੋੜ ਲੋਗੋ ਕੋ ਫਸਟ ਡੋਜ਼ ਕਰੋਨਾ ਕਾ ਲੱਗ ਚੁੱਕਾ ਹੈ, ਕੋਵਿਡ ਕਾ ਲੱਗ ਚੁੱਕਾ ਹੈ, ਉਸਸੇ ਕਾਫੀ ਕੁਛ ਸੇਫਟੀ ਹੈ, ਔਰ ਖਾਸ ਕਰ ਹਮਾਰੇ ਨੌਰਥ ਇੰਡੀਆ ਮੇਂ ਅਭੀ ਤੱਕ ਸਾਰਾ ਸੇਫ ਚੱਲ ਰਿਹਾ ਹੈ, ਤੋ ਯੇ ਸਾਰੀ ਚੀਜ਼ੇ ਦੇਖਤੇ ਹੋਏ ਯੇ ਥਾ ਕਿ ਭਈ ਹਮ ਇਸਕੋ ਫਿਲਮ ਕੋ ਰਿਲੀਜ਼ ਕਰਦੇ ਹੈਂ ਜ਼ਿਆਦਾ ਬੈਟਰ ਹੈ, ਕਿਉਂਕਿ ਸਮੇਂ ਠੀਕ ਚੱਲ ਰਿਹਾ ਹੈ, ਆਗੇ ਸਮੇਂ ਕੇ ਬਾਰੇ ਮੇਂ ਤੋ ਕੋਈ ਪ੍ਰੇਡਿਕਸ਼ਨ ਕਰ ਨਹੀਂ ਸਕਤਾ, ਆਗੇ ਕੈਸਾ ਸਮੇਂ ਆਏਗਾ, ਕਮ ਆਏਗਾ,
लाइफ में मूव होना बहुत ज्यादा जरूरी है। बिल्कुल बिल्कुल सही कहा सर आपने। तो कुमान साहब थोड़े तो ही एक होर मेरे जहन च क्वेश्चन आ रहा है कि जो तो तुसी यार अनमुले रिटर्न्स देखी फिर थोनू आदे कॉलेज की यादा ताजिया हुई या नहीं हुई? देखो मैं तो कॉलेज गया नहीं, मैं तो आईटी गया सी। आईटी तो स्कूल वर्गी होंदी है। आई हुई याद तो किसी नहीं, यादा तो हरेक दी होंदी है। देखो जिवें तुसी हुण बैंड दा कैमरा गल करदे हो तो बैंड दा फ्रंट लाइन पिछे सब हरेक दे कुछ ना कुछ हुंदा है। बिल्कुल जी, है ना। तो उह छोटियां छोटियां चीजां तुहानू वी लगदा कि हां यार उदों इह हुंदा, हुण साडे जमाने च होर तरह दी गल सीगी, है ना। बट ए वधिया गल है कि साडी जिहड़ी जिन्नी भी टीम हैगी है, चाहे उत्थे बत्रा शो विच साडे नाल आए, चाहे साडे नाल अपना अमनदीप सिंह होरी हैगे जिन्हां दी देसी रिकॉर्ड दे नाते इक कंपनी हैगी, उह आए, जिन्नी भी टीम साडे नाल आई, सारे बंदयां ने मतलब एक पॉजिटिव वेव लेके कम कीता। पॉजिटिव वेव लेके आपां कोई भी कम करदे हां, जिथे पॉजिटिविटी हुंदी है तां उत्थे सच्ची मुच्ची बरकत पैंदी हुंदी है। ते इस फिल्म नूं जिवें डाक्टर साहब ने भी कहा, चाहे मेरे उम्र के लोग होणगे, चाहे इन्हां दी उम्र के लोग होणगे, दू छोटी उम्र के लोग होणगे, मैं तो वड्डी उम्र के लोग होणगे, आपदे कॉलेज दे दिन तां सच्ची मुच्ची याद करनगे। छोटी छोटी जिहड़ी टोटकेबाजी हुंदी है ना कॉलेजां दे विच, इस फिल्म च गुरजिंदरा ने निभाया बहुत वधिया तरीके नाल है। उह तो क्योंकि स्टोरी पार्ट है, उन्होंने आपदे तरीके नाल दसना। छोटे छोटे पंच ने, जिवें तुसीं कल परसों ट्रेलर दे विच वी कई पंचां दा जिक्र कीता, है ना। तो वह छोटिया छोटिया चीज़ा जिहड़ियां कि स्टोरी तो इलावा आम जिंदगी च वापरदियां ने, कॉलेज च वापरदियां, स्कूलों च वापरदियां, ना। ते ओ चीजा जदों फिल्म ते पढ़दे ते आपां देखदे आं, बहुत ही वधिया तरीके नाल आपां मानदे वी आं। आपां उहनूं कहिंदे आं कि हाँ यार कुछ है, क्योंकि असीं ने कमेडी दे विच ओह चुटकले भगवंत तुसीं भगवंत मान दा जिक्र कीता, ओह चुटकलियां दे उत्ते लोकां मान साहब करमजीत अनमोल साहब सारे तुहाडे क्लैपिंग हुंदी देखी, जिहड़ी कि असीं आम खुंडा ते करदे आं, इहदे च वी उही कॉलेज दीआं जिहड़ियां गल्लां बातां आउंदियां, छोटे छोटे गल्लां बातां जिहड़ियां कॉलेज दे लोक इंजॉय करदे होणगे। चलो असीं तां इमेजिनेशन च ही जा सकदे आं, गल्लां साडी उम्र ते तां ओह गल्लां नहीं सी, अजकल बहुत कुछ हैगा। मतलब फिल्म दे विच मॉडर्न चीजा के नाल नाल पुराना तड़का जिहड़ा कि तुसी तुहाडे जमाने का, इन्हां दे जमाने का, मेरे जमाने का हैगा, सब कुछ हैगा। मतलब संपूर्ण चीजा जे आपां कहीए, मेरा ख्याल कुछ अही चीज रह नहीं जांदी। देखो विस्तार तां 15 घंटे की फिल्म भी बन सकदी है। हुण तक कॉलेज लाइफ दे उत्ते आईआं फिल्मां दे विच जो जो मसाला आपां ने देखिआ, उदों अलग तरह का मसाला, मतलब सिचुएशनल कमेडी साडे राइटरां ने डायरेक्टर ने पिक्चराइज की, अदरवाइज किसी कमेडी चुटकल हिसाब से फिल्म चलती है। साड़ी फिल्म इदा कोई स्पैशल करैक्टर नहीं लिया कि जिन्होंने असं कमेडियन के तौर पर लीए, बिचों सैशन कमेडी, बिचों पंच, सस्पेंस बहुत वड्डा है। मतलब जे मैं एक गल इत्थे कह क्योंकि फिल्म परसों रिलीज है, इंटरवल दे उत्ते जदों लोग निकलणगे, जिन्हें दिलों फिल्म देखी होगी पहला घंटा सवा घंटा, वह रोंदा निकलूगा, तो उन्हूं यह होगा कि अगला घंटा चाहे जिन्ना मर्जी घरें जरूरी काम हो, अगला हाफ देखूगा। ओके जी, बहुत वधिया लग्या। चलो यह सस्पेंस बरकरार रखांगे, आपां वी देखदे हां जी मूवी किद्दां दी होएगी। और सर मलिक सर आपसे भी मैं ये पूछना चाहूंगा कि अक्सर ये होता है कि जब हम पैसे लगा देते हैं ना किसी मूवी पे, तो लोग प्रोड्यूसर ये होता है कि ज्यादा टेंशन मुझे लगता है कम लेते हैं, जाते नहीं है सेट्स पर। तो आपका क्या रूटीन था, आप कभी जाते थे सेट्स पर रेगुलर या कभी कभार वंस इन अ वॉट व्हाइल? देखो सर हमारी पूरी टीम है, मैं कहना चाहूंगा अदम्य सिंह जी शायद ही कोई ऐसा दिन रहा हो जब वो सवेरे से लेकर रात तक सेट पर ना रहे हो, सेट पर ना रहे हो, कोई एक मिनट भी ऐसी नहीं होगी कि उन्होंने सेट पे ना गुजारा हो, वो सेट पे कंटिन्यूअसली रहे हैं। अगर हम कहें कि 50 दिन हमारे फिल्म की शूटिंग चली तो 50 के 50 दिन उन्होंने सुबह से लेकर रात तक सेट पर ही गुजारा है। कभी उनको कोई थोड़ा बहुत काम हो गया तो फिर हम वहां पे बैठे हैं या हमारे गुमान साहब वहां बैठे हुए हैं। हमारी टीम में कोई ऐसा नहीं था कि भाई वहां पे सेट पे कि किसी और के हवाले करके हम सेट को चले गए, ऐसा कभी नहीं हुआ। पूरी टीम ने पूरी मेहनत के साथ काम किया है, और खासकर जो कलाकार हैं उनको आप पहले मूवी में देख चुके हो, यार अनमुले में जो पहला पार्ट था उसमें वो सारे कलाकार थे लगभग, तो जब आप उनको दोबारा देखोगे तो उनके बारे में तो कहने की जरूरत नहीं कि उनकी एक्टिंग तो सभी को पता है कि वो बेहतरीन कलाकार हैं। लेकिन बेहतरीन कलाकारों से बेहतरीन काम कराने का श्रेय वो फिल्म के डायरेक्टर का होता है। उन्होंने बहुत बखूबी फिल्म को डायरेक्ट किया है, कहानी बहुत ही उम्दा है। आप जब क्योंकि कहते हैं कि हर फिल्म की जान उसकी कहानी होती है, तो आपकी कहानी में आपको कहीं भी कोई कमी दिखाई नहीं देगी, आपको लगेगा कि ये एक ट्रू फिल्म है, एक अच्छी फिल्म बनाई हुई है। ऐसा नहीं है कि हमने कहीं कहीं से उठा के मसाला लगा के इसको जोड़ दिया, ऐसा कुछ नहीं है। आपको कंप्लीट फिल्म दिखाई देगी कि आपने पहले सीन से देखोगे लास्ट सीन तक, आपको कहीं भी फिल्म की कनेक्टिविटी नहीं टूटेगी जी। और एक चीज और जानना चाहूंगा सर आपसे कि 10 साल का गैप ना बहुत ज्यादा होता है, मीन्स आपकी मूवी चलो अगर हम मान लें कि 8-8.5 साल पहले आ रही है, 10 साल बाद मान लीजिए, अब क्योंकि बीच में कोविड का दौर आ गया तो वो आ नहीं पाई, तो अब आ रही है, तो उस दौरान ना एक्टर्स जो होते हैं, स्टारकास्ट जो होते हैं, उनका लेवल बदल चुका होता है, उनकी सोच बदल चुकी होती है। तो क्या ऐसा आपको देखने को मिला जब वो स्टारकास्ट को पुराने को इकट्ठा करना भी इट्स अ वेरी बिग डील, तो बड़ा मुश्किल होता है ना, तो उस समय आपने मीन्स जहन में क्या बात थी कि क्या सब लोग
लोग इकट्ठे हो पाएंगे या नहीं? देखो हो जी पाएंगे? देखो जी, ऊपर वाले की कृपा रही, इंद्रजीत गिल जी ने किसी भी कलाकार को, उन्होंने सभी को अप्रोच किया और सभी को इस फिल्म में लाके एक सिरे में बांध दिया, सभी एक ही धागे से बन गए और सबने फिल्म बड़ी बेहतरीन फिल्म बनाई। हमारे को इस चीज के अंदर कम से कम कोई समस्या नहीं आई कि हम ये कहेंगे हमें ये प्रॉब्लम हुई फिल्म के अंदर, हमें कलाकारों के रिगार्डिंग कोई दिक्कत हुई। हाँ, हम कहेंगे कि एक कलाकार थे आर्यन बब्बर जिनके पास समय नहीं था, उनके पास डेट ना मिलने की वजह से हमने इसमें नए कलाकार को लेना पड़ा उनकी जगह, जो पुरानी मूवी में जिन्होंने गुरु का रोल प्रे किया था, तो उसकी जगह हमने गुरु की जगह आपने पाऊ की एंट्री करवाई। यस, कुमान साहब थोड़े तो एक गल होर पुछांगा कि पाऊ दी एंट्री जदों होई होनी, भी पाऊ मैनू बड़ा डिफरेंट जिहा करैक्टर लग्या है ना, भी आपां इफ वी टॉक अबाउट द ओल्ड डेज है ना, भी इदां दी लैंग्वेज आपां हजे भी किते किते जिवें अंबरसर वाली साइड जाईए तां एवें दी लैंग्वेज आपां यूज करदे आं मोस्टली, ते जदों उहदी एंट्री होई उदों तुहाडा की रिएक्शन सी? देखो, एंट्री दा रिएक्शन जिहड़ा मेरा सीगा, जदों मैं ते गुरजिंदर मान अपना इंद्रजीत गिल होरी हैरी पट्टी एक बार ना बैठे सीगे क्रिकेट दे उत्ते, मैं गुरजिंदर होरां नूं जां साडी टीम नूं मैं गल कर रहा, शायद अदमे सिंह भी सी उधर उदों, मैं कहा भी तकिया कलाम टाइप चल रहा पंजाबी च, भी कोई ना कोई तकिया कलाम आपां नूं पंजाबी च चाहिए, क्योंकि कई फिल्मों के आपां तकिया कलाम देखते हैं, छनकाटियां च असीं भला साहब दे पाउंदे हुंदे, तां इन्हां ने एक दो तकिया कलाम क्रिएट कीते, एक तां हुण जगजार हो ही गया कि भी पाउ खड़ा है, एक आपां उहदा जिहड़ा टिंके दा हैगा कि साडी भी कोई वेंजो है ना, इह चीज़ां कई वारी मौके ते बणदियां, हो सकदा उदों स्टोरी पार्ट ना होण, बट वह तकिया कलाम जो बाहर आए तो उन्होंने उत्थे आके आपका कम रंग दिखा शुरू किया सैट के उत्ते, बहुत वधिया लगे। हुण पाऊ खड़ा एक आपदे आप अलग तरह का तकिया कलाम हैगा, कोई साडे एक नवे आर्टिस्ट नूं इंट्रोड्यूस करा गया। बिचों मैं एक गल कर रहा सी, देखो तुसीं जिक्र किया कि मलक साहब तुसीं जो शूटिंग चलती सी की करते सी, बहुत घट प्रोड्यूसर होंगे, बहुत घट डायरेक्टर होंगे कि जेडे कि फिल्म नूं पूरा टाइम देंगे, ठीक है, दिलों उत्थे पहुंचदे। हाँ, मैं किसी का नाम नहीं लैंदा, साडी टीम दे विच चार बंदयां ने मेरे तो अलावा, मतलब मैं बहुत घट टाइम दिता क्योंकि मैं तो रिटायर करता कि ठीक है जिन्ना ठीक है। हैरी पट्टी होरां ने पूरे 2 साल हुण तक इदू पहलां कोई काम नहीं किया, अदम्य सिंह साडे जिहड़े साडे प्रोड्यूसरां दे विचों लीड करदे आ उन्हां ने कोई 2 साल तो कोई काम नहीं किया। गुरजिंदर मान मतलब रेगूलर इस फिल्म नाल इन टच हैगे, ईवन लास्ट तक भी हुण तक भी उन्होंने क्रैडिटां तक भी उन्होंने कली कली पंजाबी दी चीज़ देखिया। इंद्रजीत गिल होरी मतलब पूरी जिहड़ी टीम हुंदी है ना तुहाडे कोले, जिवें आपां कहिंदे वी चार जक्के हैगे, तो चारे जक्कियां ने पूरा फिल्म नूं इत्थे तक अज तक भी, मतलब असीं हुण इत्थे चार बंदे आए होए आ ਤੁਹਾਡੇ ਸਟੂਡੀਓ, ਉਦੇ ਪੰਜ ਬੰਦੇ ਆਏ ਸੀ, ਬਾਕੀ ਟੀਮ ਕੰਮ ਲੱਗੀ ਹੋਈ ਹੈ। ਹੈਰੀ ਪੱਟੀ ਅਦਮ ਸਿੰਘ ਹੁਣ ਵੀ ਬੈਠੇ ਨੇ ਅਗਲੀ ਪਲੈਨਿੰਗ ਦੇ ਉੱਤੇ, ਸੋ ਉਹਦੇ ਨਾਲ ਕੀ ਹੁੰਦਾ ਕਿ ਚੀਜ਼ ਵਧੀਆ ਬਣ ਕੇ ਆਉਂਦੀ ਹੈ। ਦੇਖੋ, ਅਸੀਂ ਇਹ ਦੇਖ ਰਹੇ ਹਾਂ ਕਿ ਸਾਨੂੰ ਲੱਗਦਾ ਕਿ ਅਸੀਂ ਚੀਜ਼ ਬਹੁਤ ਵਧੀਆ ਬਣਾ ਲਈ, ਸਾਡੀ ਟੀਮ ਨੂੰ ਸੰਤੁਸ਼ਟੀ ਹੈ, ਹੁਣ ਪਬਲਿਕ ਦਾ ਕੀ ਰਿਐਕਸ਼ਨ ਰਹਿਣਾ ਉਹ ਪਬਲਿਕ ਦੇ ਉੱਤੇ ਆਪਦੇ ਡਿਪੈਂਡ ਕਰਦਾ, ਪਰ ਅਈਆਂ ਚੀਜ਼ਾਂ ਮੈਂ ਕਹਿੰਦਾ ਬਹੁਤ ਘੱਟ ਬਣਦੀਆਂ ਹੁੰਦੀਆਂ, ਬਹੁਤ ਟਾਈਮ ਬਾਅਦ ਬਣਦੀਆਂ ਹੁੰਦੀਆਂ, ਅਸੀਂ ਵਧੀਆ ਢੰਗ ਦੀ ਇੱਕ ਚੀਜ਼ ਬਣਾਉਣ 'ਚ ਕਾਮਯਾਬ ਹੋਏ ਹਾਂ, ਇਹਦਾ ਫਾਈਨੈਂਸ਼ੀਅਲ ਕੀ ਰਹਿੰਦੇ ਨੇ, ਇਹਦਾ ਕੱਲ੍ਹ ਦਾ ਪਰਸੋਂ ਕੀ ਰਹਿੰਦਾ ਉਹ ਸਾਨੂੰ ਕੋਈ ਲੈਣਾ ਮੈਟਰ ਨਹੀਂ ਕਰਦਾ, ਪਰ ਜਦੋਂ ਆਪਾਂ ਮਿਹਨਤ ਕਰਦੇ ਆਪਾਂ ਨੂੰ ਇਹ ਹੁੰਦਾ ਵੀ ਸਾਡੀ ਚੀਜ਼ ਲੋਕਾਂ ਅੱਗੇ ਅਸੀਂ ਪ੍ਰੈਜ਼ੈਂਟ ਕਰਤੀ ਹੈ, ਹੁਣ ਉਹਨਾਂ ਦੇ ਸਿਰ ਮੱਥੇ। ਮੈਂ ਅਕਸਰ ਇੱਕ ਗੱਲ ਕਹਿੰਦਾ ਕਿ ਜਿਹੜਾ ਵੀ ਬੰਦਾ 2 ਘੰਟੇ 15 ਮਿੰਟ ਇਮਾਨਦਾਰੀ ਨਾਲ ਫਿਲਮ ਦੇਖੂਗਾ, ਉਹ ਕੱਲਾ ਵੇਖ ਕੇ ਸੋਚੇ ਕਿ ਜੇ ਅੱਜ ਮੈਂ ਉਹ ਗਾਣਾ ਸੀ ਕੱਲੀ ਵੇਖ ਕੇ ਸੋਚੀ ਨਹੀਂ ਸੀ ਕੀ ਨਹੀਂ, ਮਤਲਬ ਅਸੀਂ ਕਹਿ ਸਕਦੇ ਹਾਂ ਸਾਡੀ ਟੀਮ ਨੇ ਇਸ ਫਿਲਮ ਨਾਲ ਪੂਰਾ ਇਨਸਾਫ ਕੀਤਾ, ਫਾਈਨੈਂਸ਼ੀਅਲ ਵੀ ਅਸੀਂ ਮਤਲਬ ਪੈਸੇ ਵੀ ਪੂਰੇ ਜਿੱਥੇ ਜਿੱਥੇ ਸਾਨੂੰ ਲੋੜ ਪਈ। ਦੇਖੋ, ਨਹੀਂ ਹਰ ਗਾਣੇ ਦੇ ਉੱਤੇ ਮਤਲਬ ਬੰਬੇ ਤੋਂ ਕੋਰੀਓਗ੍ਰਾਫਰ ਨਹੀਂ ਬੁਲਾਇਆ ਜਾਂਦਾ, ਸਾਡੇ 200 ਦਾ ਕਰੋੜ ਰਿਹਾ ਲਗਾਤਾਰ, ਜਿਹੜੇ ਲੋਕਾਂ ਨੇ ਉੱਥੇ ਦੇਖਿਆ ਸ਼ੂਟਿੰਗ ਉਹਨਾਂ ਨੂੰ ਪਤਾ ਤੁਹਾਡੇ ਕੋਲ ਫੁਟੇਜ ਆਈ ਹੋਈ ਹੈ ਨਾ, ਤੇ ਹਰ ਫਿਲਮ ਦੇ ਵਿੱਚ ਕੀ ਹੁੰਦਾ ਕਹਿੰਦਾ ਵੀ ਐਂ ਕਰ ਲਓ ਜੀ ਆਹ ਗਾਣਾ ਪਾ ਲਓ ਚੱਕ ਕੇ, ਥੋੜੇ ਜਿਹਾ ਕੰਪਰੋਮਾਈਜ਼ ਕਰ ਲੈਂਦੇ ਆਪਾਂ, ਮਤਲਬ ਸਾਨੂੰ ਅਸੀਂ ਕਿਤੇ ਕੋਈ ਕੰਪਰੋਮਾਈਜ਼ ਨਹੀਂ ਕੀਤਾ। ਅਸੀਂ ਜਦੋਂ ਫਿਲਮ ਰਿਲੀਜ਼ ਸੀਗੀ 27 ਮਾਰਚ ਨੂੰ, ਠੀਕ ਹੈ, ਉਦੋਂ ਬਾਅਦ ਆਹ ਜ਼ਰੂਰ ਅਸੀਂ ਕੀਤਾ, 1.5 ਸਾਲ ਅਸੀਂ ਆਪਦੇ ਮਨਾਂ ਨਾਲ ਕੰਪਰੋਮਾਈਜ਼ ਕੀਤਾ, ਇੰਤਜ਼ਾਰ ਕੀਤਾ, ਬਹੁਤ ਵੱਡੀ ਪੇਸਿਸ ਹੁੰਦੀ ਹੈ 2 ਸਾਲ ਲਗਾਤਾਰ, ਕਿਉਂਕਿ ਪ੍ਰੋਡਿਊਸਰ ਦਾ ਪੈਸਾ ਲੱਗਦਾ ਹੀ ਰਹਿੰਦਾ ਫਿਲਮ ਰਿਲੀਜ਼ ਹੋਣ ਤੋਂ ਵੀ 2 ਮਹੀਨੇ ਬਾਅਦ ਤੱਕ, ਇਹ 2 ਸਾਲ ਵੀ ਜਿਹੜੇ ਲੰਘੇ ਹੋਣਗੇ 1.5 ਸਾਲ ਵੀ, ਉਦੋਂ ਵੀ ਪੈਸਾ ਲੱਗਦਾ ਹੀ ਰਹਿੰਦਾ ਹਰ ਕੰਮ, ਕਿਉਂਕਿ ਹੁਣ ਸਾਰਾ ਕੰਮ ਦੁਬਾਰੇ ਹੋਇਆ ਬੰਬੇ ਕਈ ਚੀਜ਼ਾਂ ਦਾ, ਕਿਉਂਕਿ ਟਾਈਮ ਗੈਪ ਪੈ ਗਿਆ ਸੀਗਾ। ਚਲੋ ਜੀ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਸਰ ਕੀ ਕਹਿਣਾ ਚਾਹੋਗੇ? ਦੇਖੋ, ਮੈਂ ਤਾਂ ਇਹੀ ਕਹੂੰਗਾ ਵੀ ਚੰਗੀਆਂ ਫਿਲਮਾਂ ਬਣ ਰਹੀਆਂ ਨੇ ਪੰਜਾਬੀ ਦੀਆਂ, ਪੰਜਾਬੀ ਦਾ ਦਾਇਰਾ ਬਹੁਤ ਵੱਡਾ ਹੋ ਗਿਆ, ਪੰਜਾਬੀ ਫਿਲਮਾਂ ਨੂੰ ਦੇਖਣ ਜਾਓ, ਪੰਜਾਬੀ ਫਿਲਮਾਂ ਨੂੰ ਦੇਖੋਗੇ ਤਾਂ ਸਾਡੇ ਜਿਹੜਾ ਪ੍ਰੋਡਿਊਸਰਾਂ ਦਾ ਹੈਗਾ ਉਹ ਮਤਲਬ ਬਣੂਗਾ, ਹੌਸਲਾ ਵਧੂਗਾ ਕਿ ਮੈਂ ਪੈਸਾ ਲਾਇਆ ਸੀ, ਮੇਰਾ ਪੈਸਾ ਰਿਕਵਰ ਹੋ ਗਿਆ, ਠੀਕ ਹੈ, ਫਿਰ ਹੋਰ ਵੀ ਵਧੀਆ ਵਧੀਆ ਚੀਜ਼ਾਂ ਇਨਵੈਂਟ ਤੁਸੀਂ। ਮੈਂ ਤਾਂ ਇਹ ਕਹੂੰਗਾ ਜਾਰਨ ਮੁੱਲੇ ਵਰਗੀਆਂ ਫਿਲਮਾਂ ਜਿਹੜੀਆਂ ਹੋਰ ਬਣ ਰਹੀਆਂ ਨੇ, ਮਹੀਨੇ 'ਚ ਘੱਟੋ ਘੱਟ ਤੁਸੀਂ 200 ਰੁਪਈਆ ਉਹ ਜਿਹੜਾ ਲੱਗਦਾ ਕੋਈ ਹੋਰ ਚੀਜ਼ ਰੋਕ ਕੇ ਆਪਦਾ ਫਿਲਮ 'ਤੇ ਲਾਓ ਤਾਂ ਕਿ ਅਸੀਂ ਨਵੀਆਂ ਫਿਲਮਾਂ ਬਣਾ ਸਕੀਏ। ਮੈਂ ਡਾਕਟਰ ਮਲਕ ਵਰਗਿਆਂ ਨੂੰ, ਮੈਂ ਅਦਮੇ ਸਿੰਘ ਵਰਗਿਆਂ ਨੂੰ ਹੋਰ ਨੂੰ ਕਹਾਂਗੇ ਭਾਈ ਤੁਸੀਂ ਹੋਰ ਬਿਜ਼ਨਸ ਛੱਡੋ, ਆਹ ਫਿਲਮਾਂ 'ਤੇ ਪੈਸਾ ਲਾਓ, ਹੈ ਤਾਂ ਕਿ ਪੰਜਾਬੀ ਦਾ ਦਾਇਰਾ ਹੋਰ ਵੱਡਾ ਹੋਰ ਵੱਡਾ ਹੋਰ ਵੱਡਾ ਹੋਵੇ। ਮਲਿਕ ਸਾਹਿਬ, ਆਪ ਕੀ ਕਹਿਣਾ ਚਾਹੇਂਗੇ? ਮੈਂ ਇਹ ਕਹਿਣਾ ਚਾਹੂੰਗਾ ਜੀ, ਜੋ ਇਹ ਮੂਵੀ ਹੈ ਇਹ ਹਰਿਆਣਾ
पंजाब और हिमाचल के भाईचारे के ऊपर बनी हुई एक मूवी है, जो कि एक बहुत ही बेहतरीन फिल्म है। सभी से यही रिक्वेस्ट है कि वो अपने नजदीकी सिनेमा घर में जाएं और इस मूवी को देखें और इसका पूरा भरपूर आनंद लें। चलिए, थैंक यू सो मच सर, तुसी आधा वक्त दिता, मन लगता वक्त जो सब तो कीमती चीज होती है जिंदगी। थैंक यू सो मच अध्यान। धन्यवाद।